अस्सलाम वालेकुम नाजरीन, मैं हाँ फिदा मोहम्मद जानी क्यू स्टार न्यूज़ नाल। दोस्तों तुम अक्सर सुनते हो कि सारी वेलने च बाह आ गई है। आज बड़ा सुचेना सुचेना ना मेरे जहन च आया भी ये वेलने च बाह आनी कि वेलना होंगी किश है जिसे बाह आवेंदी है। असल इस सराकी की मिसाल है कि वेलने च बाह आ गई है भी असं मुसीबत च फस गए, लेकिन हकीकत जिंदगी वेलना बड़ी काम की शह है। पुराने वक्त के चीनी को नहीं आती, चीनी को नहीं आती, चीनी की जहाँ गुड़ इस्तेमाल थींदा है, तो गुड़ कमाद गन्ना जिसनों असं सरने गन्ना जिस दे के उसका पानी कढ़ींदा उसू आद वेलना, यानी कि मुसीबतों के फसे हुए होंगे जेडे बंदे तो आदि सारी वेलने बाह गई है, लेकिन हकीकत दे विचे ए गुड़ बनाने के काम आता है वेलना। दोस्तों मैं थोड़ी मुलाकात भी कराना, अज गुड़ भी बनता पे, वेलना भी चलने वाला है, दोस्तों गल्ला भी करा सर, गुड़ बनता कि भी थोड़ा दसा सर जी। दोस्तों जी अस मैं थोड़ा गल करना पा, मैं थोड़ा गुड़ का प्रोसीजर एक सह गुड़ का प्रोसीजर कहने तो अगे एक सुन दिया से बे दे वाला कढ़ाया, यानी कि वह सारा एक जड़ा है ना अपना कढ़ाई जी है जिसे बनता पे, तो भाई उस गुड़ बना बैठा। अस्सलाम वालेकुम लाला। वालेकुम सलाम जी। ना के ये पहले तो ना मेरा नाम सैफुल्ला जी। सैफुल्ला भाई तुसा के बैठे कर रहे हो? अस गुड़ बना रहे हैं। हां कढ़ा चढ़े हो जी। हां निखार करिंदे बैठे हैं। निखार के जग नु जग नु मैल नु उचार रहे हैं, सोडा तेरा काट पा के। हां ये तुम्हारी सामने बनदी पई है। अच्छा दस भी कितनी देर लगदी है गुड़ बनाउन ते? ए जुत्ते जी लगसी अद्धा मुना घंटा जी। अद्धा मुना घंटा? हाँ जी अद्धा मुना घंटा। कैसे तैयार थी सी पहले कक्को? किने तैयार थी नी कक्को जी? धार बन सी, पतली धार बन सी, उथे कक्को तैयार हो। तार जेडी सरे ने, तार जेडी सरे ने हलवे वाली जी, ओ बन वे सी जी। हां हां पत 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 बन वे सी। हां उस तो बाद जी वात असवे जी दे मसाला पसा जी। हां रंगकाट ए पे सामने, ए सामने पे रंगकाट। अच्छा रंगकाट बीमार तो नहीं करे ना? ना जी ना रंगकाट बिल्कुल, ए केमिकल होंदा जिवें चीनी च पैने आ सा। अच्छा अच्छा ते गुड़ तैयार हो वे सी। वाजी पात फटके लाग वे सी। पात फटके लाग के बाद वेज घावा फिर सा सा। कैसे मेरे सो घावा? ओ लकड़ वाला सामने खला। अच्छा घावा छुपैता? छुपैता ओ फिर सा। हां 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 वात डोरे नाल काट ला सा। डोरे नाल काट इथे घाण दे विच काट के विच रंबे मर सा। हां ते रंबे मार के गोडी कर सा। गोडी करे सो? गोडी कर के वात उस नु पात नु ठार के वात इकट्ठा कर के वात चिपी में बेचण वास्ते बणांदा पे? ना जी वेचण काली बणा ले आते, शौकी ही बणा ले घर का शौक। आप कारोबार यानी कि अपना अपना कारोबार खांड दी जात गुड़ इस्तेमाल, खांड दी जात गुड़ इस्तेमाल जेड़ा करे तो करे। अच्छा, अच्छा हमेशा करे। अच्छा दस भाई दे को फायदा गुड़ दा? ईदा फायदा, ईदा फायदा बू फायदा जी दा। हां इदी बीमारियां जेडियां घाट होनियां, क्यों हाथ दी चीज तैयार थी हुई होंदी, इस विच केमिकल घाट होंदा है। हुण चीनी दे विच तो शुगर ने रुगी। दोस्तों जी तुसा दे दे पै ना भाई वेलना चले ते वेलने दे च गन्ना दे के ते नाल एक भाई माल्टी देंदा बैठा है, तिस तो मुराद ए नहीं भी गुड़ वास्ते देना बैठा है, ए रहो यानी कि गन्ने दा रस खालस रस पीवण वास्ते बैठे हम ते सा नाल एक भाई खलोते जांदे हाथ च गिलास भी। अस्सलाम वालेकुम। वालेकुम सलाम। सुनाओ माशाल्लाह जी ए जड़ा है ना साडे कोल खालस रवैती निजाम है वेलना जिस ना पंजाबी सरीनिया पता नहीं उर्दू या इंग्लिश की आ इंसान इस चीज दा नहीं पता, ते ए सारे दोस्त ने शायद शागिर्द ने तनवीर ते एसन तनवीर हो गया ये सारे अजीज जी मैं टीचर हाँ जी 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 ते ये मेरे स्टूडेंट इन्हें स्पेशल मैंने दावत दी हुई है इन्हें आके तुम जुम्मे वाले दिन टाइम कट के आओ ते आज असं इतने आया बहर इतने दिल खुश हो गए माशाल्लाह बहुत अच्छा एक तरवेती माहौल है ते बड़ी जबरदस्त रोए शहजाद भाई और इन्हें वो स्पेशल माल्टे के जरिए इन बनाए और बड़ी खालिश है क्योंकि बाजार असं कोई चीज़ गिना ना तो उस पता नहीं कितनी मिलावट होंगी है हत्ता कि उस पता नहीं पानी तो पता नहीं कुछ मिलाया ज्यादा बर्फ होनी है जी बर्फ ही ज्यादा होंगी है जब कोई ना कोई चीज़ मिलाई वेंदी है। गौसिया जूस सेंटर तो लग वेंदी है ये गौसिया जूस सेंटर तो लग वेंदी है खालिश रहो ये बर्फ वाली ये तो यार मैं इतफाक नहीं होया उत्थे पीवण दा इन्हें मैं कुछ ना आख सकता भाई सही लफ्ज़ दी जानी मेरे हिसाब से खालिश होंगी। अच्छा उस्ताद जी ये दसो भाई पैसा वाली पीवण दा मजा है या मुफ्त वाली दा? मुफ्त वाली दा बहुत मजा है यार, मुफ्त वाली दा बहुत मजा है। नाले निक्का जरा बाल भी खलोता है ਕਹਦਾ ਬਾਦੂ ਇੱਥੇ ਰੋ ਪੀਉਣਾ ਹੈ ਤੇ ਇਸ ਕੋਲ ਪੁੱਛਦਾ ਹਾਂ ਪੁੱਤਰ ਨਾ ਕੀ ਗਿਆ? ਉਸਮਾਨ। ਉਸਮਾਨ ਤੈਨ ਕੋਈ ਰੋ ਪੀਤੀ ਹੈ ਜੀ? ਗੰਨੇ ਦਾ ਰਸ ਪੀਤਾ ਹੀ ਜੀ? ਮਜ਼ਾ ਆਣਾ ਪੇ ਜੀ? ਹੋਰ ਕੀ ਸਿਖਾ ਦਈਏ? ਔਰ ਗੁੜ। ਗੁੜ ਖਾਦੇ ਹੈ ਬਈ? ਇੱਥੇ ਨਾ ਗੰਨੇ ਦੇ ਰਸ ਬਣਦਾ ਪੇ, ਗੰਨੇ ਦੇ ਗੁੜ ਬਣਦਾ ਪੇ, ਗੰਨੇ ਦੇ ਨਾ ਇੱਕ ਛੋਦਾ ਗੰਨਾ ਤੇ ਪਤਨੀ ਉਸ ਨਾਲ ਕੀ ਹਾਲ ਪੈ ਕਰੇ ਨੇ ਨਪੀੜੀਆਂ ਨੇ ਨਪੀੜੀਆਂ ਨੇ, ਲੇਕਿਨ ਇਹਦੇ ਨਾਲ ਨਾਲ ਟੁੱਕਰ ਵੀ ਬਣਦਾ ਪੇ ਤੇ ਕਹਦਾ ਬਾਅਦ ਚ ਨਾ ਬਹੁਤ ਸਾਰੇ ਦੋਸਤ ਆਏ ਵਦਨ ਸਾਡੇ ਨਾਲ। ਇਸ ਟਾਈਮ ਉਮਰ ਮੈਡੀਕਲ ਹਾਲ ਤੋਂ ਆਏ ਹੋਏ ਸਾਡੇ ਦੋਸਤ ਬੈਠੇ ਨੇ ਮੁਹੰਮਦ ਬਰੀਮ, ਇਹਨਾਂ ਕੋਲ ਪੁੱਛਦਾ ਬਰੀਮ ਭਾਈ ਅੱਜ ਕਿੰਨੇ ਤਿਆਰੀ ਕੀਤੀ ਨੇ ਤੇ ਕਿੰਨੇ ਟਾਈਮ ਕੱਢਾ ਨੇ? ਬਸ ਜੀ ਆ ਸਾਡੇ ਕੋਲ ਕੋਈ ਐਸਾ ਇੰਜੋਇਮੈਂਟ ਵਾਲੀ ਜਗ੍ਹਾ ਕੋ ਨਹੀਂ ਜਿਸ ਵਾਸਤੇ ਅਸੀਂ ਜਿਹਾ ਜਮਾਂ ਤੇ ਇੰਜੋਇਮੈਂਟ ਕਰਾਂ, ਤੇ ਸਾਨੂੰ ਮੌਕਾ ਮਿਲਿਆ ਦੋਸਤ ਬਾਬ ਦੇ ਨਾਲ ਅਸਾਂ ਆਇਆ ਇੱਥੇ ਇੰਜੋਏ ਕਰਨ। ਮਾਸ਼ਾਅੱਲਾ ਗੁੜ ਵੀ ਅਸੀਂ ਖਾ ਰਹੇ ਹਾਂ, ਗੰਨੇ ਦੀ ਰੋਹ ਵੀ ਪੀ ਰਹੇ ਹਾਂ, ਖੂਬ ਇੰਜੋਏ ਕਰਦੇ ਪਏ ਦੋਸਤ ਬਾਬ ਸਾਡੇ ਨਾਲ ਬੈਠੇ ਨੇ। ਬਾਕੀ ਅੱਛਾ ਇਬਰੀਮ ਭਾਈ, ਇਬਰੀਮ ਭਾਈ ਇਹ ਦੱਸੋ ਬਈ
ਦਿਹਾਤ ਦਾ ਇੱਕ ਆਪਣਾ ਕਲਚਰ ਹੈ, ਆਪਣਾ ਮਜ਼ਾ ਹੈ ਜੀ ਬਿਲਕੁਲ। ਅੱਜ ਤੁਸੀਂ ਇੱਕ ਮਿਸਾਲ ਜਿਹੜੀ ਤੁਹਾਨੂੰ ਬਈ ਬਾਹ ਵੇਲਣੇ ਚ ਆ ਗਈ ਤੇ ਉਸੇ ਅੰਦਾਜ਼ਾ ਠੀਕ ਹੋ ਸੀ ਵੀ ਬਾਹ ਨੀਆਂ ਨਹੀਂ ਆਂਦਾ ਗੰਨਾ ਮਿਸਾਲ ਹੈ ਸਿਰਫ ਬਾਹ ਵੇਲਣੇ ਚ ਆ ਵੈਂਦੀ ਇੰਨੇ ਮਿਸਾਲ ਹੈ ਕਿ ਜਿੰਨੇ ਅਸਾਂ ਆਪਣੇ ਕਾਰੋਬਾਰ ਨੇ ਬਿਜ਼ੀ ਬੈਠੇ ਆ ਇੰਜਰ ਹੁੰਦੀ ਵੇਲਣੇ ਬਈ ਬਾਹ ਆਈ ਪਈ ਸਾਡੀ ਅਸਾਂ ਤੋਂ ਬਾਹ ਕਢਾ ਕੇ ਇਸ ਵੇਲਣੇ ਚ ਸਾਂ ਬਾਹ ਦਿੱਤੀ ਵੇਲਣੇ ਚ ਬਾਹ ਦਿੱਤੀ ਜੀ। ਦੋਸਤੋ ਸਾਡੇ ਨਾਲ ਹੋਰ ਵੀ ਦੋਸਤ ਬੈਠੇ ਨੇ ਤੇ ਇਹਨਾਂ ਨਾਲ ਵੀ ਪੁੱਛਦੇ ਆ ਬਈ ਇਹ ਮਾਸ਼ਾਅੱਲਾ ਨਾ ਗੌਸੀਆ ਜੂਸ ਸੈਂਟਰ ਤਕਰੀਬਨ ਨਾ ਸਾਰੇ ਖੁਸ਼ਾਬ ਦੇ ਵਿੱਚ ਨਾ ਖੁਸ਼ਾਬ ਤੋਂ ਗਿਣ ਕੇ ਮੀਂਹ ਵਾਲੀ ਤਾਈਂ ਕਮਰ ਮਛਾਣੀ ਤਾਈਂ ਇਹਨਾਂ ਦੀਆਂ ਬਰਾਂਚਾਂ ਮੈਂ ਰਿਟੀਆਂ ਲੇਕਿਨ ਅੱਜ ਆਪਣੇ ਦੇਸੀ ਰੰਗ 'ਚ ਬੈਠੇ ਅੱਜ ਇਹਨਾਂ ਕੋਲ ਗੱਲਾਂ ਕਰੇ ਨੇ ਇਹਨਾਂ ਨਾਲ। ਅਸਲਾਮ ਅਲੈਕੁਮ। ਵਾਲੇਕੁਮ ਸਲਾਮ ਇਮਤਿਆਜ਼ ਬਾਈ, ਸੁਣੋ ਆਪਣੇ ਸ਼ਹਿਰ 'ਚ ਆਪਣੇ ਘਰ ਬਾਹ ਕੇ ਕਿੰਨੇ ਮਜ਼ਾ ਆਉਂਦਾ ਪਏ ਕਿ ਨਹੀਂ ਆਉਂਦਾ? ਅਲਹਮਦੁਲਿਲਾ ਬਹੁਤ ਜ਼ਿਆਦਾ ਆਉਂਦਾ ਪਏ। ਕੀ ਆਖਦੇ ਹੋ ਇਸ ਕਲਚਰ ਦੇ ਬਾਰੇ ਤੁਸੀਂ? ਬਸ ਦੁਕਾਨ ਹੀ ਬੰਦਾ ਬਿਜ਼ੀ ਰਹਿੰਦਾ ਹੈ, ਹਫ਼ਤੇ ਬਾਅਦ ਬੰਦਾ ਟਾਈਮ ਕੱਢੀ ਦਾ ਸੰਗੀ ਸੰਗੀ ਆਉਂਦੇ ਨੇ ਦੇਸੀ ਮਾਹੌਲ 'ਚ ਇੰਜੋਏ ਕਰੀ ਨੇ। ਅਜੀਤ ਭਾਈ ਦੇ ਪਰਸੋਂ ਸ਼ਾਦੀ ਹੋਈ ਬਾਈ, ਕਿਉ ਸਟਾਰ ਦੀ ਪੂਰੀ ਟੀਮ ਆਪਣੇ ਅਜੀਤ ਭਾਈ ਨੂੰ ਮੁਬਾਰਕਬਾਦ ਪੇਸ਼ ਕਰੇਨੀ ਹੈ ਤੇ ਨਾਲ ਨਾਲ ਇੱਕ ਰੋ ਦਾ ਗਲਾਸ ਵੀ ਪੇਸ਼ ਕਰੇਨੀ ਹੈ। ਸੁਣਾ ਰੋ ਪੀਤੀ ਹੈ? ਹਾਂਜੀ ਪੀਤੀ ਹੈ। ਮਜ਼ਾ ਆਣਾ ਪੇ? ਬਿਲਕੁਲ ਬਹੁਤ ਮਜ਼ਾ ਆ ਰਿਹਾ ਜੀ ਜੀ। ਇਹ ਪਤਾ ਕਿ ਦੋਸਤਾਂ ਦਾ ਮਾਹੌਲ ਬੈਠੇ ਆ ਸਾਰੇ ਆਪਣੇ ਘਰ 'ਚ ਬੈਠੇ ਜੀ ਬਿਲਕੁਲ। ਸ਼ਾਦੀ 'ਚ ਮਜ਼ਾ ਹੈ ਜੀ, ਲੇਕਿਨ ਰੋ ਤੋਂ ਹੀ ਆਪਣਾ ਮਜ਼ਾ ਨਹੀਂ? ਬਹੁਤ ਮਜ਼ਾ ਹੈ, ਬਹੁਤ ਮਜ਼ਾ ਆ ਰਿਹਾ ਬਿਲਕੁਲ। ਕੋਈ ਦੋਸਤਾਂ ਨੂੰ ਪੈਗਾਮ ਦੇਣਾ ਚਾਹਤਾ ਹੂੰ ਬਈ ਸ਼ਾਦੀ ਕਰਨੀ ਚਾਹੀਦੀ ਹੈ ਨਹੀਂ ਕਰਨੀ ਚਾਹੀਦੀ? ਸ਼ਾਦੀ ਕਰਨੀ ਚਾਹੀਦੀ ਹੈ, ਕਰਨੀ ਚਾਹੀਦੀ ਹਾਂਜੀ। ਜਿਹੜੇ ਇੱਕ ਮਿਸਾਲ ਆਈ ਬਈ ਜਿਸਨੇ ਖਾਏ ਉਹ ਵੀ ਪਛਤਾ ਹੈ, ਜਿਸਨੇ ਨਾ ਖਾਏ ਉਹ ਵੀ ਪਛਤਾ ਹੈ, ਉਹ ਸੱਚ ਹੈ ਜਾਂ ਕੂੜ ਹੈ? ਸੱਚ ਹੈ। ਬੜਾ ਮਜ਼ਾ ਆਇਆ ਤੇ ਇਹ ਅਸਾਂ ਦੇਸੀ ਮਾਹੌਲ 'ਚ ਆਇਆ, ਕਲਚਰ 'ਚ ਆਇਆ, ਬਹੁ ਕੁਛ ਨਵਾਂ ਵੇਖਣ ਤੋਂ ਮਿਲਿਆ ਕਿਉਂਕਿ ਸ਼ਹਿਰ 'ਚ ਰਹਿੰਦੇ ਹਾਂ ਤੇ ਇਹ ਚੀਜ਼ਾਂ ਨਹੀਂ ਅਵੇਲੇਬਲ। ਨਹੀਂ ਸ਼ਈਆਂ ਤਾਂ ਬਹੁ ਵੇਖੀਆਂ ਲੇਕਿਨ ਵੇਲਣੇ ਨਹੀਂ ਵੇਖੇ ਹੋਏ ਤੇ ਹੁਣ ਤਾਂ ਪੀਟਰ ਲੱਗ ਗਿਆ ਜੀ। ਪਹਿਲੇ ਜਿਹੜਾ ਵੇਲਣਾ ਡਾਂਡਾਂ ਦੇ ਨਾਲ ਗਿੜੇ ਨੇ ਆਨੇ ਸੀ ਜੀ ਬਿਲਕੁਲ। ਜਿੰਨੇ ਜਿੰਨੇ ਦੌਰ ਐਡਵਾਂਸ ਹੁੰਦਾ ਰਹਿੰਦਾ ਇੱਕ ਨਵੀਂ ਇਜਾਦ ਆਉਂਦੀ ਰਹਿੰਦੀ ਵੇਲਣੇ ਜਦੀ ਤੇ ਮਜ਼ੀਦ ਇਸ ਤੋਂ ਹੀ ਐਡਵਾਂਸ ਹੋਣਾ ਚਾਹੀਦਾ ਤੇ ਅਸਾਂ ਕਿਸਾਨ ਭਾਈਆਂ ਨੇ ਅਕਸਾਂ ਕਿ ਜਿੱਦਤ ਦੀ ਤਰਫ ਆਓ, ਉਸ ਨਾਲ ਤੁਹਾਨੂੰ ਫਾਇਦੇ ਹੀ ਹੈ ਤੇ ਕਹਿੰਦਾ ਇਹ ਦੇਸੀ ਤਰੀਕਾਕਾਰ ਨੂੰ ਜਿੱਦਤ ਦੇ ਨਾਲ ਅਪਣਾਇਆ ਵੰਜੇ ਤੇ ਬਿਹਤਰ ਹੈ ਜੀ। ਦੋਸਤੋ ਇੱਕ ਬੰਦਾ ਨਾ ਇੱਥੇ ਭਾ ਬਾਲੀ ਬੈਠਾ ਜੀ, ਆਦੇ ਨਾ ਭਾ ਲਾਈ ਖੜੇ ਕੁਲ ਪੁੱਛਦੇ ਹਾਂ ਵੀ ਭਾਈ ਸੁਣਾ ਕੀ ਕਰੇ ਨਾ ਬੈਠਾ ਤੂੰ? ਅਸਲਾਮ ਅਲੈਕੁਮ। ਵਾਲੇਕੁਮ ਸਲਾਮ ਭਾਈ ਜਨ। ਭਾ ਜਲੈਨਾ ਕਿਉਂ ਭਾ ਬਾਲੀ ਬੈਠੇ? ਇਹ ਗੁੜ ਤਿਆਰ ਪੈ ਕਰੇ ਨੇ। ਗੁੜ ਤਿਆਰ ਜੀ? ਹਾਂ। ਕਦਾਂ ਕਦਾਂ ਗੁੜ ਤਿਆਰ ਕਰੇ ਨੇ? ਗੁੜ ਬਾ ਸੰਗੀਆਂ ਸਾਥੀਆਂ ਦੀ ਜੋ ਮੌਸਮ ਹੋਣਾ ਹੈ ਵਾ ਦਾਵਤ ਦੇਨੇ ਆ। ਅੱਛਾ ਜੀ ਹਾਂ। ਗੰਨੇ ਦੀ ਕੀ ਰੂਟੀਨ ਹੈ ਤੁਹਾਡੇ ਕੋਲ? ਗੰਨਾ ਅਲਹਮਦੁਲਿਲਾ ਠੀਕ ਠਾਕ ਹੈ। ਠੀਕ ਠਾਕ ਥਿੰਦਾ ਦੇਸੀ ਨਿਜ਼ਾਮ ਹੈ, ਕੋਈ ਦੋਖਾ ਨਹੀਂ, ਕੋਈ ਫਰੇਬ ਨਹੀਂ, ਕਿਸੇ ਮਿਲਾਵਟ ਸਿਲਾਵਟ ਨਾ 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 ਕੋਈ ਚੀਜ਼ ਘਰਾਂ ਵਾਸਤੇ ਹੀ, ਆਪਣੇ ਘਰਾਂ ਵਾਸਤੇ ਕੈਮੀਕਲ ਕੋਈ ਨਹੀਂ ਹੁੰਦਾ, ਕੈਮੀਕਲ ਕੋਈ ਨਹੀਂ। ਤੋ ਜੀ ਤੁਸੀਂ ਮਜ਼ੇ ਮਜ਼ੇ ਦੀਆਂ ਗੱਲਾਂ ਸੁਣਦੇ ਪਏ, ਗੁੜ ਬਣਨ ਦੇ ਤਰੀਕੇ ਤੇ ਸਾਰੀਆਂ ਗੱਲਾਂ ਦੋਸਤਾਂ ਦੇ ਪੈਗਾਮ ਵੀ ਸੁਣੇ ਨੇ ਤੇ ਸਾਡੇ ਨਾਲ ਨੇ ਇੱਕ ਹੋਰ ਮਹਿਮਾਨ ਹੀ ਸਖੈਲ ਤੋਂ ਆਇਆ ਵਾ, ਇਸ ਕੋਲ ਪੁੱਛਦੇ ਹਾਂ ਬਈ ਤਿੰਨ ਕਿੰਨੇ ਲੱਗਿਆ? ਸੁਣਾ। ਅਸਲਾਮ ਅਲੈਕੁਮ। ਮਜ਼ਾ ਆਉਣਾ ਪਈ ਜੀ? ਬਹੁ ਮਜ਼ਾ ਹੈ ਇਸ ਸਖੈਲੀ 'ਚ, ਮੈਂ ਇੱਥੇ ਆਇਆ, ਇੱਕ ਨਵਾਂ ਮਾਹੌਲ ਲਿਟ ਹੈ, ਮਜ਼ਾ ਆਇਆ ਜੀ, ਬਹੁ ਮਜ਼ਾ ਹੈ। ਲੋਕ ਕਿੰਨੇ ਆ ਰਹੇ ਤੁਹਾਡਾ? ਬੜੇ ਅੱਛੇ ਲੋਕ ਹੈ ਨਾ, ਸੋਹਣੇ ਮਿੱਠੇ ਲੋਕ। ਮਿੱਠੇ ਲੋਕ ਹੈ ਜੀ? ਹਾਂ। ਅੱਜ ਤੂੰ ਕੁਛ ਹੈ ਸੁਣਾ ਮੈਨੂੰ। ਮੈਂ ਇੱਕ ਡੋੜਾ ਥਾ ਕੋ ਥੋੜੀ ਨਜ਼ਰ ਕਰਦਾ ਕਿ ਰੱਖੇ ਯਾਦ ਰਿਹਾੜਾ ਅੱਜ ਵਾਲਾ ਤੇਰੇ ਸ਼ਹਿਰ 'ਚ ਵਤਨਾ ਆਸੂੰ, ਰੱਖੇ ਯਾਦ ਰਿਹਾੜਾ ਅੱਜ ਵਾਲਾ ਤੇਰੇ ਸ਼ਹਿਰ 'ਚ ਵਤਨਾ ਆਸੂੰ, ਨਾ ਢਾਈ ਖੈਰਾਤ ਜ਼ਿਆਰਤ ਦੀ ਨਾ ਤੇ ਕੋ ਸ਼ਕਲ ਲਿਖਾਸੂੰ, ਤੇ ਕਿਸੇ ਮੋੜ 'ਤੇ ਜੇ ਤੂੰ ਮਿਲ ਵੀ ਪਿਆ ਤੇਰੇ ਨਾਲ ਨਾ ਸਜਣ ਅਲਾਸੂੰ, ਵੱਖ ਰਹਿ ਕੇ ਤੈਂ ਤੂੰ ਦੂਰ ਅਜਮਲ ਕੈਂ ਹੋਰ ਦਿਵਾਈ ਥੀ ਬਾਸੂੰ। ਵਾਹ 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 ਦੋਸਤੋ, ਤੁਸੀਂ ਸੁਣਦੇ ਪਏ ਭਾਈ ਆਪਣਾ ਇੱਕ ਪੈਗਾਮ ਹੀ ਦਿੱਤਾ ਸ਼ਾਇਰੀ ਦੀ ਸੂਰਤ 'ਚ, ਪਤਨੀ ਕਹਿਨੂੰ ਆਖਦਾ ਵੀ ਤੇਰੇ ਸ਼ਹਿਰ 'ਚ ਵੱਲ ਕੇ ਨਾਸਾਂ। ਦੋਸਤੋ ਅੱਜ ਦੀ ਇਹ ਮਹਿਫਲ ਮੈਨੂੰ ਯਕੀਨ ਹੈ ਤੁਸੀਂ ਪਸੰਦ ਕਰੇ ਸੋ, ਸਾਰੀ ਇਸ ਵੀਡੀਓ ਨੂੰ ਸ਼ੇਅਰ ਕਰੇ ਸੋ, ਲਾਈਕ ਕਰੇ ਸੋ, ਸਬਸਕ੍ਰਾਈਬ ਕਰੇ ਸੋ, ਸਾਡੇ ਕਿਊ ਸਟਾਰ ਹਮੇਸ਼ਾ ਯਾਦ ਰੱਖਿਆ। ਸ਼ੁਗਲ ਸ਼ੁਗਲ ਦੇ ਨਾਲ ਤੁਹਾਨੂੰ ਅਸਾਂ ਦੂਜੀਆਂ ਖਬਰਾਂ ਵੀ ਦਿੰਦੇ ਹਾਂ, ਲੇਕਿਨ ਇੱਕ ਦਿਹਾੜਾ ਹੋਣਾ ਜਿਸ 'ਚ ਤੁਸੀਂ ਸ਼ੁਗਲ ਕਰੇ ਨੇ ਆ। ਫਿਦਾ ਜਾਨੀ ਕਿਊ ਸਟਾਰ ਨਿਊਜ਼ ਕੈਦਾਬਾਦ।